सरकार दी योजना गोकुल मिशन दा चंडा बरदार है पंजाब दे जिला लुधियाना दे पिंड लिबड़े दा यादविंदर सिंह। सरकारी योजना मुताबक देश विच गावां दी देसी नसल साहीवाल दे पालन नूं उत्साहित कीता जा रहा है। सरकार ने इस विच रुचि विखाउण वाले किसानां लई सहूलतां दा ऐलान कीता है, जिवें कि गावां दी खरीद तो सबसिडी, शैड ते सबसिडी, डेयरी सौदा ते सबसिडी वर्गियां अनेक सुविधावां रखियां गईयां ने। महिला सशक्तिकरण योजना के तहत महिलावां नूं सिखलाई दे के उत्साहित किया जा रहा है कि वह देसी नसल दीयां गावां नूं पालण। गल करदे आं यादविंदर अते उसदे डेयरी फार्म दी। इह नौजवान बीए पास है, इस कोल 10 एकड़ जमीन है, पर इह नौकरियां पिछे भज्जण दी बजाए पशु पालन धंधे नूं बेहतर मन के चल रहा है। यह धंधा इसने 2 साल पहला साल 2015 विच शुरू किया सी। उंज ये पिछले 10-12 सालों तो मुर्रा नसल दियां मज्जां पाल के अपना डेयरी फार्म चला रहा सी। साहीवाल दा दुध ही असल विच अमृत है, ये जान के यादविंदर ने देसी नसल दियां गावां नूं पालन दा मन बनाया है। नां रखिया है लिबड़ा साहीवाल डेयरी फार्म। डेयरी का धंधा मैं तकरीबन 10-15 साल तो करदा। पहला मेरे को मुर्रा नसल दी मज्जां रखी हुई सी, हुण 2 साल तो मैं साहीवाल गावां रखियां ने मज्जां बेच के। कारण यह सीगा जी, क्योंकि जिहड़े साहीवाल गां दा दुध आ उहदे मैं उहदे बारे सुणिया बहुत सी वी इहदे दुध दे विच बहुत ज़्यादा गुण ने, वी कई बीमारियां तो जिहड़े इह गुण ने अपने रोकदे ने, कई बीमारियां नूं रोकदे ने, इस करके मैं मज्जां बेच के साहीवाल गावां पालियां ने। डेयरी फार्म नूं चलाउण लई इसदे बैंक तो 6 लाख रुपए का कर्जा लिया सी। इस पैसे नाल 10 साहीवाल गावां खरीद के लियाया है यादविंदर। 6 लाख रुपए ते 3 लाख रुपए की सबसिडी मिली है यादविंदर नूं। कहिंदा है कि जेकर सारा कुछ इसे तरह ठीक ठाक चलता रहा तो अगले साल के अंत तक सारा कर्जा उतार लेगा, उस तो बाद अपनी डेयरी के विस्तार की योजना बनाएगा। अजकल उस दियां गावां 80 तो 90 लीटर रोजाना दे हिसाब दे नाल दुध दे रहियां ने, जो कि 70 तो 75 रुपए लीटर दे हिसाब नाल हत्थों हत्थ विक जांदा है। दसदा है कि सर्दियां विच दुध वध के 125 लीटर तक भी हो जांदा है। उस समय दुध तो बर्फी बना के बेचदा है यादविंदर सिंह, जो कि 500 रुपए प्रति किलोग्राम दे हिसाब नाल विकदी है। जदों सियाल विच साडे कोल दुध बाफर हो जांदा, उस टाइम असीं इहदा पनीर भी कढ लैंदे आ ते घ्यो भी बना लैंदे आ, बर्फी भी बना लैंदे आ। इहदी डिमांड बहुत ज़्यादा, क्योंकि कई बार लोग वेटिंग च मतलब सातों मंगदे ने, सातों पूरी नहीं इहदी डिमांड कीती जांदी, क्योंकि इहदी जिहड़ी क्वालिटी आ प्रोडक्ट दी क्वालिटी बहुत ज़्यादा वधिया हुंदी आ दूजे कंपैरिजन दूजे। ज़्यादातर गाहक उसदे डेयरी फार्म ते आ के ही दुध लै के जांदे ने, बाकी दा दुध उसदा सांझी घर घर जा के पा के आउंदा है। ਜਦੋਂ ਯਾਦਵਿੰਦਰ ਦੀ ਪਤਨੀ ਖੋਇਆ ਬਣਾਉਣ ਲਈ ਦੁੱਧ ਨੂੰ ਕਾੜਦੀ ਹੈ ਤਾਂ ਨਾਲ ਹੀ ਕੁਰਸੀ ਤੇ ਮਾਂ ਵੀ ਬੈਠੀ ਹੁੰਦੀ ਹੈ। ਮਾਂ ਦੀ ਰੱਬੀ ਸੋਚ ਭਾਵ ਅੰਤਰ ਵਿੱਚ ਚੱਲ ਰਿਹਾ ਸਿਮਰਨ ਕੜਾਈ ਦੇ ਪਦਾਰਥ ਨੂੰ ਸਤੋ ਗੁਣੀ ਬਣਾ ਦਿੰਦਾ ਹੈ। ਬਾਹਰ ਮੁੱਖ ਮਾਰਗ ਤੇ ਲੱਗਾ ਸਾਈਨ ਬੋਰਡ ਰਾਹਗੀਰਾਂ ਨੂੰ ਬਰਬਸ ਹੀ ਖਿੱਚ ਕੇ ਫਾਰਮ ਹਾਊਸ ਤੇ ਲੈ ਆਉਂਦਾ ਹੈ। ਯਾਦਵਿੰਦਰ ਸਿੰਘ ਦੀਆਂ ਗਾਵਾਂ ਦੇ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਨਜ਼ਰ ਆਉਂਦੇ ਨੇ। ਉਹ ਹਰੇ ਚਾਰੇ ਤੋਂ ਇਲਾਵਾ ਬਾਜ਼ਾਰ ਦੀ ਖਲ ਫੀਡ ਤੇ ਭਰੋਸਾ ਨਹੀਂ ਕਰਦਾ, ਉਸ ਦਾ ਪ੍ਰਬੰਧ ਵੀ ਉਹ ਆਪ ਹੀ ਕਰਦਾ। ਉਹ ਬਾਜ਼ਾਰ ਤੋਂ ਬਣੀ ਬਣਾਈ ਫੀਡ ਲਿਆ ਕੇ ਨਹੀਂ ਵਰਤਦਾ। ਗਾਵਾਂ ਦੇ ਦੁੱਧ ਦੇਣ ਦੀ ਔਸਤ 11 ਲੀਟਰ ਦੀ ਬੈਠਦੀ ਹੈ। ਪੂਰਾ ਹਿਸਾਬ ਲਾ ਕੇ ਦੱਸਦਾ ਹੈ ਕਿ ਸਾਹੀਵਾਲ HF ਤੋਂ ਸਸਤੀ ਤੇ ਫਾਇਦੇਮੰਦ ਕਿਵੇਂ ਤੇ ਕਿਉਂ ਰਹਿੰਦੀ ਹੈ। ਇੱਕ HF ਗਾਂ 1 ਸਾਲ 'ਚ 1 ਏਕੜ ਦਾ ਚਾਰਾ ਖਾ ਜਾਂਦੀ ਹੈ, ਜਦਕਿ ਸਾਹੀਵਾਲ ਪੂਰੇ ਦਿਨ ਵਿੱਚ 25 ਤੋਂ 30 ਕਿਲੋਗ੍ਰਾਮ ਚਾਰਾ ਹੀ ਖਾਂਦੀ ਹੈ। ਬੇਸ਼ੱਕ HF ਇੱਕ ਦਿਨ ਸਾਹੀਵਾਲ ਤੋਂ 3 ਗੁਣਾ ਵੱਧ ਦੁੱਧ ਦੇਣ ਦੀ ਸਮਰੱਥਾ ਰੱਖਦੀ ਹੈ, ਪਰ ਉਸਦਾ ਦੁੱਧ 30 ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵੱਧ ਨਹੀਂ ਵਿਕਦਾ, ਜਦਕਿ ਸਾਹੀਵਾਲ HF ਤੋਂ 1/3 ਭਾਵ 10 ਕਿਲੋ ਦੁੱਧ ਦੇ ਕੇ ਹੀ ਹਿਸਾਬ ਕਿਤਾਬ ਬਰਾਬਰ ਕਰ ਦਿੰਦੀ ਹੈ। ਡੇਅਰੀ ਧੰਦੇ ਵਿੱਚੋਂ ਸਾਇਲਸ ਦਾ ਮਹੱਤਵ ਚੰਗੀ ਤਰ੍ਹਾਂ ਸਮਝਦਾ ਤੇ ਜਾਣਦਾ ਹੈ। ਕਹਿੰਦਾ ਹੈ ਕਿ ਸਾਇਲਸ ਤੋਂ ਬਿਨਾਂ ਡੇਅਰੀ ਧੰਦੇ ਦੀ ਸਫਲਤਾ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇਹ ਕਿਸੇ ਵੀ ਤਰ੍ਹਾਂ ਦੇ ਚਾਰੇ ਨਾਲੋਂ ਸਸਤਾ ਤੇ ਪੌਸ਼ਟਿਕ ਰਹਿੰਦਾ ਹੈ। ਤੂੜੀ ਮਹਿੰਗੀ ਹੈ, ਬਾਜ਼ਾਰ ਦੇ ਖਲ ਫੀਡ ਕਸੌਟੀ ਤੇ ਖਰੇ ਨਹੀਂ ਉਤਰਦੇ, ਇਸ ਕਰਕੇ ਉਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਖਲ ਦੇ ਮਾਮਲੇ ਵਿੱਚ ਇਹ ਜ਼ਰੂਰਤ ਕਹਿ ਸਕਦੇ ਹਾਂ ਕਿ ਉਸ ਵਿੱਚ ਮਿਲਾਵਟ ਦੀ ਗੁੰਜਾਇਸ਼ ਘੱਟ ਰਹਿੰਦੀ ਹੈ।
ਦੇਖੋ ਮੈਂ ਸਮਝਦਾ ਵੀ ਜਿਹੜਾ ਡੇਅਰੀ ਦੇ ਵਿੱਚ ਕਾਮਯਾਬ ਹੋਣ ਦਾ ਰਾਜ ਆ ਵੀ ਇੱਕ ਨਾ ਆਪਣਾ ਸਾਈਲੇਜ ਬਣਾਉਣਾ ਚਾਹੀਦਾ ਹਰੇਕ ਡੇਅਰੀ ਫਾਰਮਰ ਨੂੰ, ਕਿਉਂਕਿ ਜਿਹੜਾ ਸਾਈਲੇਜ ਆ ਇਹਦੇ ਵਿੱਚ ਅੱਧਾ ਤਾਂ ਦਾਣਾ ਘੱਟ ਜਾਂਦਾ, ਪੱਠਾ ਤੂੜੀ ਲੇਬਰ ਉਹ ਸਾਰੀ ਘੱਟ ਜਾਂਦੀ ਹੈ, ਜਿਹੜੇ ਆਪਾਂ ਪ੍ਰੋਫਿਟ ਆ ਨਹੀਂ ਆਪਣਾ ਇਹਦੇ ਵਿੱਚ ਚਲੇ ਜਾਂਦਾ। ਸਾਈਲੇਜ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਨਾਲ ਤੰਦਰੁਸਤ ਵੀ ਡੰਗਰ ਤੰਦਰੁਸਤ ਵੀ ਰਹਿੰਦਾ ਅਤੇ ਉਹ ਦੁੱਧ ਵੀ ਵੱਧ ਦਿੰਦਾ ਅਤੇ ਆਪਾਂ ਨੂੰ ਸਸਤਾ ਵੀ ਪੈਂਦਾ, ਇਸ ਕਰਕੇ ਸਾਈਲੇਜ ਬਹੁਤ ਜ਼ਰੂਰੀ ਆ ਹਰੇਕ ਡੇਅਰੀ ਫਾਰਮਰ ਨੂੰ। ਉਹ ਸਾਹੀਵਾਲ ਦੇ ਗੁਣਾਂ ਦਾ ਹੋਰ ਵੀ ਵਖਿਆਨ ਕਰਦਾ, ਕਹਿੰਦਾ ਕਿ HF ਮੌਸਮ ਦੀ ਮਾਰ ਚੱਲਣ ਯੋਗ ਨਹੀਂ ਹੈ, ਜਿੱਥੇ ਵੀ ਤਾਪਮਾਨ 40 ਡਿਗਰੀ ਤੋਂ ਵਧਿਆ ਤਾਂ ਉਹ ਬੇਚੈਨ ਹੋ ਜਾਂਦੀ ਹੈ। ਦੂਜੇ ਪਾਸੇ ਸਾਹੀਵਾਲ ਗਾਵਾਂ 50 ਡਿਗਰੀ ਸੈਲਸੀਅਸ ਤਾਪਮਾਨ ਤੇ ਵੀ ਸ਼ਾਂਤ ਰਹਿੰਦੀਆਂ ਨੇ। ਸਾਹੀਵਾਲ ਨੂੰ ਬਿਮਾਰੀਆਂ ਨਹੀਂ ਲੱਗਦੀਆਂ, ਬਲਕਿ ਇਹ ਸਾਡੀਆਂ ਬਿਮਾਰੀਆਂ ਤੋਂ ਮੁਕਤੀ ਦਵਾ ਦਿੰਦੀ ਹੈ। ਯਾਦਵਿੰਦਰ ਆਪਣੇ ਡੇਅਰੀ ਫਾਰਮ ਲਈ ਰਾਜਸਥਾਨ ਦੇ ਸੂਰਤਗੜ੍ਹ ਤੋਂ ਸਾਹੀਵਾਲ ਖਰੀਦ ਕੇ ਲਿਆਇਆ। ਉਸਨੇ ਆਪਣੇ ਅਨੇਕਾਂ ਮਿੱਤਰਾਂ ਨੂੰ ਵੀ ਰਾਜਸਥਾਨ ਤੋਂ ਸਾਹੀਵਾਲ ਗਾਵਾਂ ਲਿਆ ਕੇ ਦਿੱਤੀਆਂ ਨੇ, ਪਰ ਇਸਦੀ ਇੱਕ ਮੁਸ਼ਕਿਲ ਵੀ ਹੈ। ਕਹਿੰਦਾ ਕਿ ਜਦੋਂ ਕੋਈ ਕਿਸਾਨ ਦੂਜੇ ਸੂਬੇ ਤੋਂ ਪਸ਼ੂਆਂ ਨੂੰ ਖਰੀਦ ਕੇ ਲਿਆਉਂਦਾ ਤਾਂ ਸੂਬਿਆਂ ਦੇ ਹੱਦ ਬਾਰਡਰ ਤੇ ਬਹੁਤ ਖੱਜਲ ਖੁਆਰੀ ਹੁੰਦੀ ਹੈ। ਕਹਿੰਦਾ ਕਿ ਇੰਨੀ ਖੱਜਲ ਖੁਆਰੀ ਤਾਂ ਭਾਰਤ ਪਾਕ ਸੀਮਾ ਤੇ ਵੀ ਨਹੀਂ ਹੁੰਦੀ ਜਿੰਨੀ ਆਪਣੇ ਹੀ ਦੇਸ਼ ਵਿੱਚ ਹੁੰਦੀ ਹੈ। ਜੇ ਸਰਕਾਰ ਗਾਵਾਂ ਦੀ ਦੇਸੀ ਨਸਲ ਨੂੰ ਉਤਸ਼ਾਹਿਤ ਕਰਨਾ ਚਾਹੁੰਦੀ ਹੈ ਤਾਂ ਪਹਿਲਾਂ ਇਸ ਮੁਸ਼ਕਿਲ ਨੂੰ ਹੱਲ ਕਰੇ, ਤਾਂ ਜਾ ਕੇ ਗੱਲ ਬਣੂਗੀ।